बहुत सोना साड़ा पैक, समान पैक सारा हो गया बॉस जी, कोई रहत नहीं गया। सब कड़ो समान बाहर है, सारे पासे रश अगे पिछे काफी लगा हुआ। निकलन लगे बाहर सारे, ले लिया हूं, इंतजार कर दिया किस टाइम जी आ गए ने, मैनू लैन आया सी ते मैनू लभ रहे ने, मैनू लभ रहे ते। अस्सलाम वालेकुम जी, उम्मीद करता सी सारे खरीए नाल होंगे, वधिया होगे। थंबनेल ते तुसीं वेख लिया जनाब, मैं जान लगा मेरी तैयारी बन गई परदेश छोड़ के अपने देश दे अंदर जाण वास्ते। ते ओ क्यों जान लगा, ते काफी अरसा सोच रहे सी पाकिस्तान जाना, पाकिस्तान जाना, वाले साहब आंदे सी ते फिर ओ इत्थे ईद करके चले जांदे सी, ते फर्स्ट टाइम ओ नहीं आन लगे, ओ कहंदे मैं ते करनी पाकिस्तान ईद, ते फिर साडा औलाद दा फर्ज बनदा है उत्थे जाना, क्योंकि उन्हां दे नाल ईद करनी। ते इक फैमिली नूं छोड़ के, एक फैमिली नूं उदास करके दूसरी फैमिली को जान लगा, चलो ये ते सारे मिल मुल के कर लैणगे ईद। वाले साहब पिछे कल्ले सी, मैं ईद करनी अपने आपू दे नाल, ते उधर चलांगे। ते सफर इक बड़ा अजीब जिहा, बड़ा लंबा सफर है, कि तकरीबन बन जाएगा 17 घंटे का सफर। अल्लाह खैर करे, रोज़ा रख के सफ़र करना बड़ा औखा जहा काम होंगे। देखो कितने तक गड्डी पहुँचती है, सारे दुआ करना अल्लाह ताला खैर करिए ना मैंने उत्थे पाकिस्तान लै जाए। और जी ताले शाले आ रहे हैं सारे? जी ताले शाले तो होने चाहिए, हम की पता, मेरे को ऐसी खास चीज़ ही कोई नहीं जो बंदा कड़ लेगा, सारे कपड़े ही ने बस। चलो जी बहुत जी पा दे चीले चीले जेडे कपड़े हैं चार, ते लै चल। हाँ बैग पैक, समान पैक सारा हो गया बॉस जी, कोई रहत नहीं गया। चलो जी इन असं वेट कर लें, तो वेट जरूरी करना, ओवर वेट हो जाए तो उत्थे कौन कटेगा, मैं उत्थे सट के चला जाऊंगा फिर एयरपोर्ट से। ये टेंशन चाहिए पाकिस्तान लैंटन, बहुत पुराने जमाने इस्तेमाल करते थे साढ़े घर पे, बहुत ही पुरानी। वो बॉस कहता और कुछ लै के आ ना, वो लै गया, तो असं हूँ जाना। चलो अज तुहानू शेयर करांगे मस्जिद की इफ्तारी भी, ਤੇ ਮਸਜਿਦ ਸਾਡੇ ਇੱਥੇ ਕਿਸ ਤਰ੍ਹਾਂ ਤੈ ਬਹੁਤ ਜੀ ਕਿਉਂ ਫੇਰ ਰਹੇ ਇਹਨੂੰ ਸਟ੍ਰੈਸ ਰਿਲੀਫ ਲੁੱਕ ਅੱਛਾ ਇਹਦੇ ਨਾਲ ਕਿਸ ਤਰ੍ਹਾਂ ਸਟ੍ਰੈਸ ਰਿਲੀਫ ਹੁੰਦੀ ਹੈ ਕਿਉਂਕਿ ਯੂ ਕਨਸੈਂਟ੍ਰੇਟ ਔਨ ਸਮਥਿੰਗ ਐਲਸ ਰਾਦਰ ਦੈਨ ਬਹੁਤ ਨੂੰ ਸਟ੍ਰੈਸ ਹੋ ਗਈ ਮੈਂ ਚੱਲਿਆ ਪਾਕਿਸਤਾਨ ਤੇ ਬਹੁਤ ਜੀ ਜਾਨ ਨਹੀਂ ਛੁੱਟੀ ਮਹੀਨੇ ਵਾਸਤੇ ਤੰਗ ਨਹੀਂ ਕਰੇਗਾ ਕੋਈ ਯਾ ਦੈਟਸ ਵੈਰੀ ਟਰੂ ਬਾਈ ਗੋਟ ਬਿਜ਼ੀ ਮੰਥ ਅੱਛਾ ਬਹੁਤ ਬੜਾ ਬਿਜ਼ੀ ਮੰਥ ਹੈ ਤੇ ਬਰੋਕਲੀ ਬਹੁਤ ਇੱਧਰ ਰੱਖੀ ਹੈ ਚਲੋ ਠੀਕ ਹੈ ਜੀ ਅਸੀਂ ਚੱਲਦੇ ਹਾਂ ਮਸਜਿਦ ਮਸਜਿਦ ਇਫਤਾਰੀ ਕਰਨੀ ਹੈ ਤੇ ਉਹ ਵੀ ਚੈੱਕ ਕਰਾਉਂਦੇ ਆ ਸਾਡੇ ਯੂਕੇ ਦੇ ਅੰਦਰ ਇਫਤਾਰੀ ਕਿਸ ਤਰ੍ਹਾਂ ਕਰਦੇ ਨੇ ਪਾਕਿਸਤਾਨ ਜਾਣ ਤੋਂ ਪਹਿਲੇ ਪਹਿਲੇ ਨਾ ਤੁਹਾਡੇ ਨਾਲ ਇਫਤਾਰੀ ਪਹੁੰਚ ਗਏ ਹਾਂ, 2 ਮਿੰਟ ਦਾ ਰਾਹ ਇੱਥੇ ਫਿਰ ਵੀ ਗੱਡੀ ਤੇ ਆਉਣਾ ਪਿਆ ਭੁੱਖ ਲੱਗੀ ਹੋਵੇ ਨਾ। ਇਹ ਮਸਜਿਦ ਦੇ ਸਾਹਮਣੇ ਜਿੱਥੇ ਜਾਣਾ ਇਫਤਾਰੀ ਕਰਨ ਵਾਸਤੇ ਮਸਜਿਦ ਜਾ ਰਹੇ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ। ਭਾਈ ਜੀ ਕੀ ਹਾਲ ਹੈ? ਸ਼ੁਕਰ ਅੱਲਾ ਦਾ ਜਨਾਬ ਠੀਕ ਠਾਕ ਹੋ, ਟਾਈਮ ਹੋ ਗਿਆ ਇਫਤਾਰੀ ਦਾ? ਬਿਲਕੁਲ ਜਨਾਬ। ਹੋਰ ਭਾਈ ਜੀ? ਆਓ ਜੀ ਚਲੀਏ ਫਿਰ ਅੰਦਰ, ਆ ਜਾਓ ਆ ਜਾਓ। ਚਲੋ ਚੱਲਦੇ ਹਾਂ, ਵੇਖ ਲਓ ਜੀ ਭਾਈ ਹੋਰ ਵੀ ਉਧਰ ਹੀ ਜਾ ਰਹੇ ਨੇ, ਮੈਂ ਵੀ ਉਧਰ ਹੀ ਜਾ ਰਿਹਾ ਅੱਜ ਇਫਤਾਰੀ ਕਰਨੀ ਮਸਜਿਦ ਦੇ ਅੰਦਰ। ਮਾਸ਼ਾਅੱਲਾ ਯੂਕੇ ਦੇ ਅੰਦਰ ਵੀ ਕਾਫੀ ਰੌਣਕ ਮੇਲਾ ਹੁੰਦਾ, ਕਿਉਂ ਜੀ? ਜੀ ਬਿਲਕੁਲ ਜਨਾਬ, ਕਿਉਂ ਨਹੀਂ ਜਨਾਬ, ਬਿਲਕੁਲ ਪਾਕਿਸਤਾਨ ਵਾਲਾ ਮਾਹੌਲ ਹੈ ਇੱਥੇ ਵੀ, ਜ਼ਬਰਦਸਤ ਜਨਾਬ, ਉਤੋਂ ਜ਼ਿਆਦਾ ਮਾਸ਼ਾਅੱਲਾ ਇੱਥੇ ਜਿਹੜਾ ਨਾ ਬਿਲਕੁਲ ਸਨੀ ਜ਼ਬਰਦਸਤ ਜਨਾਬ, ਸਾਡੀ ਕਮਿਊਨਿਟੀ ਆਪਣੇ ਇਸਲਾਮ ਵਾਲੀ ਤਰਫ ਕਾਫੀ ਰੁਝਾਨ ਰੱਖਦੀ ਹੈ ਇੱਥੇ, ਕਿਉਂ ਜੀ? ਰੌਣਕ ਹਰ ਜਗ੍ਹਾ ਜਨਾਬ, ਹਰ ਕਿਸਮ ਦਾ ਇੰਤਜ਼ਾਮ ਜਨਾਬ, ਔਰ ਇੱਥੇ ਤੁਸੀਂ ਮਿਲ ਸੀ ਅਲਹਮਦੁਲਿਲਾ ਜਨਾਬ, ਆਪਣੇ ਬੰਦੇ ਇੱਕਦਮ ਬੱਚੇ ਮਾਸ਼ਾਅੱਲਾ ਦੇਖੋ ਤੁਸੀਂ ਸਾਰੇ ਆਪਣੇ ਯੰਗ ਜਨਰੇਸ਼ਨ ਸਾਰੀ, ਔਰ ਮਾਸ਼ਾਅੱਲਾ ਕਮਿਊਨਿਟੀ ਨੇ ਸਾਰੇ ਬੰਦੇ ਮਾਸ਼ਾਅੱਲਾ। ਚਲੋ ਜੀ ਅੰਦਰ ਚੱਲਦੇ ਹਾਂ ਮਾਸ਼ਾਅੱਲਾ ਮਸਜਿਦ ਦੇ ਅੰਦਰ। ਮਸਜਿਦ ਅਸੀਂ ਆ ਗਏ ਤੇ ਸਫਾ ਸਾਰੀਆਂ ਲੱਗ ਗਈਆਂ ਨੇ ਸਿਸਟਮ ਅੰਦਰ, ਤੇ ਚਾਵਲਾਂ ਦੀ ਦੇਗ ਇੱਧਰ ਪਈ ਹੈ, ਆਹ ਵੇਖ ਲਓ ਜੀ ਮਿੱਠੇ ਚਾਵਲ ਵੀ ਪਏ ਨੇ, ਭਾਈ ਹੋਰ ਪਾ ਰਹੇ ਨੇ ਨਾਲ, ਭਾਈ ਹੋਰ ਪਾ ਰਹੇ ਜ਼ਬਰਦਸਤ, बैठे साहब क्या हाल है? और ठीक ठाक हो? हाँ जी देख लो। सलाम अलैकुम। वालेकुम सलाम जी। और जी ठीक ठाक हो सारे? जबरदस्त बिल्कुल जी, काफी रौनक मेला लगा है जी माशाल्लाह, बड़ी रौनक है जी।
बिल्कुल सहरी करनी है, सहरी करके ते फिर असि निकलना बाहर ते बॉस को इजाजत लेनी, महीना उन्होंने तंग नहीं करना। फोन करांगा मैं पहुंच गया। ओके बाय। बहुत बड़ा खुश हो रहा है, किसी पता नहीं गया। ओ जी ताला तो खोल दो, वही चाबी ले आओ ताला। बाय। चलो जी, सी यू इन 7 वीक्स। ठीक है जी, टेंशन नहीं लेनी, आ जाएगा फटाफट। वी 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 आ जाएगा। ओके बाय। गड्डी भी साड़ी आ गई, भाई नू कह दी, भाई भी आ गए। चलो बॉस जी ठीक है, बाय, फिर मिलते हैं। सिक्योरिटी चेक होना, फिर अगली साइड ते बड़ा लंबा क्यू लगा, काफी पीछे वेख रहे हो गए, जबरदस्त क्यू लगा, बड़ी मुश्किल नाल निकल गया। साजरे साजरे आए सी, नहीं तो इत्थे फस जाना सी। चलो अगे चलते हैं, निकलते हैं इतों सिक्योरिटी के बाद, फिर तुम्हारे नाल सारे पास रश अगे पिछे काफी लगा, वेख लो उधर मैं क्लीयर हो गई सारी सारी, वेख लो जहाज पिछे खलोते ने जाना हूँ उस साइड से, बड़ा रौला सी, रश बड़ा सी, फिर भी ना क्लीयर हो ही गए। हूँ चलने अगे वेखते हैं साडा गेट है कितने, तो फिर की स्टोरी होंगी वो करते हैं तुहाड़े नाल शेयर। ओए होए होए बड़ा रौला सी इत्थे आ गए, लो जी आ गए असीं उत्ते, मैं तो कुछ खाना पीना तो है नहीं, चलते अपने गेट वाली साइड से, मैं तो रोज़ा रखे गले च बैग पाया, हुण जाके सुकून होया थोड़ा जिहा, अगे तो बड़ा टेंशन सी, टेंशन बड़ी होंदी जिहड़े बंदा इहे जे क्यू ते होवे ना, निकलदे आ दुकानां थी उत्ते चलदे आ अगे, वेख लो जी दुकानां हर चीज़ इत्थे मिल जांदी है एयरपोर्ट के उत्ते, जबरदस्त माहौल होंदा। असी जाना सीधे ही बाहर, दुकान हर एक चीज बड़ा सोहना जहा बने, अंदर अंगूठिया नहीं लेंदे असी, कैंप
गेट भी नहीं लभ रहा उतो थले थले उत्ते नवी जी चीज़ हो गई बड़े अरसे बाद सफर किया ना पता नहीं लग रहा फिर पुछ पुछ के इधर आया उन्हें सीधा चलिया चल किधर गुम नहीं हों उ जाना मैं चलो ठीक है साडा गेट है फाइनली लभ ही गया सानू तो बड़ा रौला सी उधर कसमें टेंशन होंगी एक एयरपोर्ट तो दूसरे एयरपोर्ट तक चलो वेखते हैं बनना की है अब फिर साढ़े नाल आ गया टाइम सर ही पहुँच आया इस तो पहले जहाज निकल जाता तो रौला पै जाना सी लग रहा अपने अड्डे तो लग रहा जहाज वेख लो मैं गेट तक पहुँच आया 206 गेट जहाज भी लग गया अगे की स्टोरी शेयर करा जनाब जहाज से पवेंगे तो जाएगा दोवा वेखते हैं दोवा जाके की बनता साढ़े ना उत्थे भी गेट मिलता कि नहीं मिलता लग गया इतने समान शमान अगे हूँ फ्लाइट आई और ला रहे हैं तो फिर साडा उड्डेगा बाद इस ना थले कम शम हो रहा जबरदस्त जहा वेख लो एक कतर एयरलाइन जाएगी दोवा दोवा तो जावे फिर अगे नवी फ्लाइट फट के क्लीयर हो गया हूँ सारा फिर रहा घंटा पै जे ना फ्लाइट उड्डन से हम रिलैक्स होकर बहवे तो फिर जावे जी चलो जी स्टाफ जा रहे इन्हों का जहाज असं बाद जाएंगे पहले जाएंगे इन्हें जगह शगह बनानी फिर असी जाके बह जाएंगे बस टाइम थोड़ा ही रह गया हूँ असी चले जाएंगे ना जहाज के अंदर चेक इन हो रहे हैं उस साइड तू लो जी हम अस चल जहाज मास्क ला लिया थैंक यू लो जी जहाज आ गया सी देखते हैं कड़ी सीट है साढ़े को साड़ी सीट है जी 33 है अगे जाना पर वाली साइड से मैं नहीं पता पर बहरला तो व्यू दिखना भी कोई नहीं चलो देखा की सिचुएशन लगा रिमोट शमोट भी है इतने पे जबरदस्त इधर भी है सीटा देखो किन्ने बंदे नाल बहते ने किन्ने नहीं बहते रनवे से लगन लगा थोड़ी देर बाद अभी उठ जाएंगे गड्डी रिवर्स ला ली जहाज रिवर्स रनवे तो लग गया हूँ उठ जाना इस थोड़ी देर बाद Fastings. Thanks. And the one where the lion. Count every going places together. एयरपोर्ट के अंदर तो हूँ अगे बोर्डिंग लगी कि फिर C-24 उन्होंने दसिया जी जो भुल गए तो फिर की पता अगे पीछे हो जाए तो पहुँच आए इतने फिर 3.5 घंटे की फ्लाइट फिर अगे वो अगे जावे इस्लामाबाद बड़ा जबरदस्त माहौल है वेख लो रौनक मेला काफ़ी लगा इतने तो सीधा ही साडा गेट है अगे की ख्याल है माड़ा माड़ा आसा आ रहा है क्योंकि क्लोज हो रहे हैं अपनी मंदिर से ना आस्ता आस्ता पहुँच जाएंगे जबरदस्त एयरपोर्ट है जनाब वेखो बड़ा नाइस है जी वो कापी है जी ਸਾਰੀ ਗੱਲ ਹੈ ਉਹ ਲੇਟ ਬਣਿਆ ਤੇ ਫਿਰ ਉਹ ਵੀ ਕਾਫੀ ਹੋਈ ਹਾਂ ਵੇਖੋ ਜੀ ਕਿੰਨਾ ਜ਼ਬਰਦਸਤ ਹੈ ਕਹਿੰਦੀ ਜੇਲਮ ਦੇ ਨਾਲ ਹੀ
ਤੇ ਇਹ ਵੀ ਨਾਲ ਹੀ ਇਕੱਠੇ ਗੇਟ ਲੱਭ ਰਹੇ ਸੀ ਇਕੱਠਿਆਂ ਵੀ ਅਸੀਂ ਆਖਿਆ ਚਲੋ ਲੱਭ ਵੀ ਲੈਣਗੇ ਰਲ ਕੇ ਕਿਉਂ ਜੀ ਤੇ ਕੋਈ ਬੰਦਾ ਆਪਣਾ ਮਿਲ ਜਾਵੇ ਨਾ ਪਰਦੇਸ ਦੇ ਅੰਦਰ ਬੜਾ ਫਾਇਦਾ ਹੋ ਜਾਂਦਾ ਹੈ ਸਾਰਿਆਂ ਨੂੰ ਤੱਕਣ ਵਾਲਿਆਂ ਨੂੰ ਜਨਾਬ ਸਲਾਮ ਅਲੈਕਮ ਬਿਲਕੁਲ ਵੇਖ ਲਓ ਜਾ ਰਹੇ ਦੋ ਪਰਦੇਸੀ ਪਰਦੇਸ ਦੇ ਅੰਦਰ ਤੇ ਪਹੁੰਚਾਂਗੇ ਆਪਣੇ ਦੇਸ਼ ਦੇ ਅੰਦਰ ਤੇ ਫਿਰ ਹੀ ਸਕੂਨ ਹੋਏਗਾ ਕਿਉਂ ਜੀ ਜਲੇ ਇਸਲਾਮਾਬਾਦ ਏਅਰਪੋਰਟ ਤੋਂ ਬਾਹਰ ਨਿਕਲਾਂਗੇ ਚਲੋ ਵੇਖਦੇ ਉੱਥੇ ਕਿੰਨੀ ਜ਼ਲਾਲਤ ਹੁੰਦੀ ਹੈ ਤੇ ਬੜਾ ਜ਼ਬਰਦਸਤ ਹੈ ਮਾਸ਼ਾਅੱਲਾ ਭਾਈ ਹੋਰ ਮਿਲ ਗਏ ਨੇ ਤੇ ਨਹੀਂ ਤਾਂ ਮੈਂ ਇਕੱਲੇ ਹੀ ਆਵਾਰਾ ਗਰਦੀ ਕਰਨੀ ਸੀ ਅੱਗੇ ਜ਼ਬਰਦਸਤ ਮਾਸ਼ਾਅੱਲਾ ਰੌਣਕ ਮੇਲਾ ਲੱਗਾ ਇੱਥੇ ਜ਼ਬਰਦਸਤ ਹੈ ਏਅਰਪੋਰਟ ਥੱਲੇ ਜਾ ਰਹੇ ਹਾਂ ਲੈ ਕੇ ਫਿਰ ਅਸੀਂ ਜਾਣਾ ਥੱਲੇ ਤੇ ਫਿਰ C24 ਲੱਭ ਹੀ ਜਾਏਗਾ ਕਿਧਰੇ ਗਲਤੀ ਨਾਲ ਬਿਲਕੁਲ ਰੋਜ਼ਾ ਮੇਰਾ ਜੀ ਕਿੱਥੇ ਜਾ ਰਹੇ ਇਸਲਾਮਾਬਾਦ ਜਾ ਰਹੇ ਅਸੀਂ ਤੁਸੀਂ ਮੈਂ ਨਜਫ ਜਾ ਰਿਹਾ ਨਜਫ ਜਾ ਰਿਹਾ ਮਾਸ਼ਾ ਅੱਲਾਹ ਮੇਰਾ ਵੀ ਰੋਜ਼ਾ ਅੱਛਾ ਅੱਛਾ ਇੱਥੇ ਖੋਲ ਕੇ ਜਾਓਗੇ ਵੇਖਦੇ ਹਾਂ ਕੀ ਬਣਦਾ ਕਿੰਨੇ ਵਜੇ ਖੁੱਲਦਾ ਇੱਥੇ ਰੋਜ਼ਾ 20 ਮਿੰਟ ਹੈ 15-20 ਮਿੰਟ ਹੈ ਨੇ ਚਲੋ ਵੇਖਦੇ ਹਾਂ ਫਿਰ ਚੱਲਦੇ ਹਾਂ ਕੋਈ ਰੋਜ਼ਾ ਅਫਤਾਰੀ ਵਾਸਤੇ ਕੋਈ ਚੀਜ਼ ਲੈਂਦੇ ਹਾਂ ਇੱਥੋਂ ਕਿਉਂਕਿ ਟਾਈਮ ਨਜ਼ਦੀਕ ਹੋਣ ਵਾਲਾ ਤਾਂ ਉੱਥੋਂ ਇੱਕ ਡਰਿੰਕ ਲਿਆਂਗੇ ਤੇ ਫਿਰ ਵਾਪਸ ਜਾਵਾਂਗੇ ਕਿਉਂਕਿ ਅੱਜ ਤਾਂ ਖਾਣਾ ਲੇਟ ਹੀ ਮਿਲੇਗਾ ਮੈਂ ਇੱਥੇ ਲਾ ਕੇ ਨਾ ਖਾ ਪੀ ਜਾਈਏ ਕੀ ਖਿਆਲ ਹੈ ਚਲੋ ਚੱਲਦੇ ਹਾਂ ਕਿਸੇ ਦੁਕਾਨ ਤੋਂ ਲੈਂਦੇ ਹਾਂ ਕੋਈ ਸੌਦਾ ਅਤੇ ਫਿਰ ਵਾਪਸ ਜਾਂਦੇ ਹਾਂ ਜਹਾਜ਼ ਹੀ ਥੋੜ੍ਹੀ ਦੇਰ 'ਚ ਉੱਡ ਹੀ ਜਾਏਗਾ ਲੈ ਲਿਆ ਹੁਣ ਇੰਤਜ਼ਾਰ ਕਰਦੇ ਹਾਂ ਕਿਸ ਟਾਈਮ ਰੋਜ਼ਾ ਖੁੱਲੇਗਾ ਤੇ ਰੋਜ਼ਾ ਖੋਲਾਂਗੇ ਇੱਥੇ ਹੀ ਤੇ ਫਿਰ ਜਹਾਜ਼ 'ਚ ਜਾਵਾਂਗੇ ਵਾਪਸ ਜੇ ਟਾਈਮ ਹੈ ਜਹਾਜ਼ ਦਾ ਨਾ 7:00 ਕੁਝ ਮਿੰਟਾਂ 'ਤੇ ਫਲਾਈਟ ਟੁੱਟੇਗੀ ਮੈਂ ਚੇਤਾ ਕਹਿੰਦਾ ਸੀ ਜ਼ਰਾ ਫਿਰ ਟੁਰ ਲਈਏ ਇੱਥੇ ਜ਼ਰਾ ਰੌਣਕ ਮੇਲਾ ਵੇਖ ਹੀ ਲਈਏ ਕੀ ਖਿਆਲ ਹੈ ਬਹਿ ਬਹਿ ਕੇ ਬੰਦਾ ਥੱਕ ਜਾਂਦਾ ਜਿੱਥੇ ਜਾਓਗੇ ਰੌਣਕ ਮੇਲਾ ਵਧੀਆ 'ਚ ਲੱਗਿਆ ਤਾਂ ਪਹਿਲਾ ਐਕਸਪੀਰੀਅੰਸ ਹੈ ਕੈਮਰੇ ਦੇ ਨਾਲ ਇੱਧਰ ਫਿਰ ਰਿਹਾ ਵੈਸੇ ਤਾਂ ਬਗੈਰ ਕੈਮਰੇ ਤੋਂ ਕਾਫੀ ਦਫ਼ਾ ਗਿਆ ਇੱਧਰ ਤੇ ਕੈਮਰੇ ਨਾਲ ਪਹਿਲੀ ਦਫ਼ਾ ਇੱਧਰ ਵੜੇ ਆ ਲਾਈਟਾਂ ਕੇ ਪਿੱਛੇ ਆ ਜਾ ਰਹੀਆਂ ਲੋਕ ਆਪਣੀ ਆਪਣੀ ਮੰਜ਼ਿਲ ਤੇ ਜਾ ਰਹੇ ਨੇ ਮੈਂ ਜ਼ਰਾ ਲੱਤਾਂ ਸਿੱਧੀਆਂ ਕਰਨ ਜਾ ਰਹੇ ਅੱਗੇ ਪਿੱਛੇ ਨਾ ਮੈਂ ਜ਼ਰਾ ਥੋੜ੍ਹਾ ਜਿਹਾ ਫਿਰ ਟੁਰ ਲਈਏ ਇੱਥੇ ਫਿਰ ਜਾਵਾਂਗੇ ਵਾਪਸ ਅਸੀਂ ਜ਼ਬਰਦਸਤ ਰੌਣਕ ਮੇਲਾ ਜੀ ਦੁਕਾਨਾਂ ਸਾਰੀਆਂ ਅੱਗੇ ਹੁੰਦੀਆਂ ਨੇ ਇੱਥੇ ਦੁਕਾਨਾਂ ਨੇ ਲੱਗੀਆਂ ਪਤਾ ਨਹੀਂ ਸਾਡਾ ਕਿਹੜਾ ਨੰਬਰ ਹੈ ਇੱਥੇ ਪਤਾ ਲੱਗ ਜਾਏਗਾ ਥੋੜ੍ਹੀ ਦੇਰ ਤੋਂ ਬਾਅਦ ਕਰਕੇ ਆ ਗਿਆ ਮੈਂ ਕਾਫੀ ਦੂਰ ਚੱਕਰ ਲਾਇਆ ਜ਼ਿਆਦਾ ਨਹੀਂ ਗਿਆ ਟਾਈਮ ਬੜਾ ਥੋੜ੍ਹਾ ਜਿਹਾ ਨਾ ਅਤੇ ਬੜਾ ਮਜ਼ਾ ਆ ਰਿਹਾ ਵੈਸੇ 6 ਘੰਟੇ ਬਹਿ ਬਹਿ ਕੇ ਨਾ ਅਤੇ ਹੁਣ ਟੁਰਨ ਫਿਰਨ ਦਾ ਬੜਾ ਜ਼ਬਰਦਸਤ ਮੌਕਾ ਮਿਲਿਆ ਕਿੱਥੇ ਸਾਡੀ C24 ਕਿੱਧਰ ਗਈ ਹੈ ਇਹ ਨਾ ਹੋਵੇ ਅੱਗੇ ਨਿਕਲ ਜਾ ਜਹਾਜ਼ ਉੱਡ ਕੇ ਲਗਾ ਜਾਏ ਪਾਕਿਸਤਾਨ ਅਤੇ ਫਿਰ ਨਵੀਂ ਫਲਾਈਟ ਫੜਨੀ ਪਏਗੀ ਚਲੋ ਚੱਲਦੇ ਹਾਂ ਜੀ ਵਾਪਸ ਆਪਣੀ ਸੀਟ 'ਤੇ ਉੱਥੇ ਬਹਿੰਦੇ ਹਾਂ ਜਾ ਕੇ ਲਓ ਜੀ ਅਸੀਂ ਆ ਗਏ ਫਿਰ ਅਸੀਂ ਹੁਣ ਦੂਜੀ ਫਲਾਈਟ 24E ਅੱਗੇ ਹੀ ਹੈ ਕਿਧਰੇ ਅੱਗੇ ਜਾ ਕੇ ਸੈਕਿੰਡ ਫਲਾਈਟ ਜਾ ਕੇ ਦੇਖਦੇ ਹਾਂ ਕਿੱਥੇ ਤਾਂ ਪਹੁੰਚੀ ਹੈ ਸਾਡੀ ਅਜੇ ਸੀਟ ਪਤਾ ਨਹੀਂ ਕਿਹੜੀ ਸਾਈਡ 'ਤੇ ਜਹਾਜ਼ 'ਚ ਬਹਿ ਗਿਆ ਹੁਣ ਮੈਂ ਇੱਥੇ ਲਾਈਟ ਬੜੀ ਥੋੜ੍ਹੀ ਹੈ ਜੇ ਨਾ ਅਤੇ 2.5-3 ਘੰਟੇ ਲੱਗਣਗੇ ਫਿਰ ਇਸਲਾਮਾਬਾਦ ਪਹੁੰਚ ਜਾਵਾਂਗੇ ਅਤੇ ਰਾਤ ਦਾ ਸੀਨ ਹੈ ਇੱਥੇ ਬਾਹਰ ਤਾਂ ਨਜ਼ਰ ਆਉਣਾ ਕੋਈ ਨਹੀਂ ਅਤੇ ਜ਼ਬਰਦਸਤ ਇਹ ਜਹਾਜ਼ ਜ਼ਰਾ ਛੋਟਾ ਉਹਦੇ ਨਾਲ ਇਹ ਪਾਕਿਸਤਾਨੀ ਜਿਹਾ ਜਹਾਜ਼ ਉਹ ਜ਼ਰਾ ਇੰਗਲਿਸ਼ ਜਿਹਾ ਜਹਾਜ਼ ਸੀ ਵੱਡਾ ਜਹਾਜ਼ ਲਓ ਜੀ ਖਾਣਾ ਮੈਂ ਖਾ ਲਿਆ ਸਾਰਾ ਖਾਇਆ ਨਹੀਂ ਭੁੱਖ ਬੜੀ ਡਾਢੀ ਲੱਗੀ ਸੀ ਮੈਂ ਮਕਾ ਲਈਏ ਪਹਿਲੇ ਕਾਫੀ ਦੇਰ ਤਾਂ ਫਿਰ ਰਿਹਾ ਸੀ ਇੰਜੀਨ
ਤੁਹਾਨੂੰ ਪਤਾ ਪਹਿਲੇ ਅਸੀਂ ਰੋਜ਼ਾ ਰੱਖਿਆ ਸੀ ਫਲਾਈਟ 'ਤੇ ਖਾਧਾ ਨਹੀਂ ਹੁਣ ਹੀ ਖਾਧਾ ਮੈਂ ਬਰਤਨ ਸ਼ਰਤਨ ਸਾਰੇ ਖਾਲੀ ਕਰ ਲੈਣ ਮੈਂ ਅੱਗੇ ਫਿਰ ਲੱਭਣਾ ਤਾਂ ਘੱਟ ਹੀ ਹੋਣਾ ਫਿਰ ਜਿਹਨੂੰ ਲੈਣਾ ਫਿਰ ਵੇਖਾਂਗੇ ਅਫਤਾਰੀ ਸਾਰੀ ਕੀ ਕਿਸ ਟਾਈਮ ਕਰਨੀ ਜੇ ਟਾਈਮ ਹੋਇਆ ਤਾਂ ਕਰਾਂਗੇ ਨਹੀਂ ਤਾਂ ਇਸੇ 'ਤੇ ਗੁਜ਼ਾਰਾ ਕਰਾਂਗੇ ਅੱਜ ਲੈ ਗਿਆ ਤਾਂ ਨਿਕਲਣ ਲੱਗਿਆ ਬਾਹਰ ਸਾਰੇ ਇਸਲਾਮਾਬਾਦ ਅਸੀਂ ਲੈ ਗਏ ਹੁਣ ਚੱਲੇ ਅੱਗੇ ਚੈਕਿੰਗ ਸ਼ੈਕਿੰਗ ਹੋਏਗੀ ਤਾਂ ਫਿਰ ਨਿਕਲਾਂਗੇ ਬਾਹਰ ਫਿਰ ਤੁਹਾਡੇ ਨਾਲ ਕਰਾਂਗੇ ਸ਼ੇਅਰ ਕੀ ਸਿਚੁਏਸ਼ਨ ਹੁੰਦੀ ਹੈ ਥੱਕ ਗਏ ਹਾਂ ਬੜਾ ਲੰਬਾ ਸਫ਼ਰ ਸੀ ਅਤੇ ਪਹੁੰਚ ਗਏ ਏਅਰਪੋਰਟ ਤੋਂ ਬਾਹਰ ਨਿਕਲ ਆਇਆ ਮੈਂ ਸਾਰਾ ਕਲੀਅਰ ਹੋ ਗਿਆ ਮਸਲਾ ਅੱਗੇ ਰਸ਼ ਲੱਗਾ ਹੁਣ ਲੱਭਦੇ ਹਾਂ ਆਪਣਾ ਸਾਹਿਬ ਭਾਈ ਪਤਾ ਨਹੀਂ ਹੈ ਕਿਹੜੀ ਸਾਈਡ 'ਤੇ ਅਤੇ ਅੱਗੇ ਹੀ ਹੋਣਾ ਕਿਧਰੇ ਖਲੋਤਾ ਵੇਖ ਲਓ ਰਸ਼ ਕਾਫੀ ਹੈ ਸਾਈਡ 'ਤੇ ਨਾ ਏਅਰਪੋਰਟ 'ਤੇ ਬੜਾ ਰਸ਼ ਹੁੰਦਾ ਹੈ ਚਲੋ ਚੱਲਦੇ ਹਾਂ ਅੱਗੇ ਦੇਖਦੇ ਹਾਂ ਹੈ ਕਿੱਧਰ ਗਿਆ ਆਪਣਾ ਅਤੇ ਫਿਰ ਅੱਗੇ 4 ਘੰਟੇ ਦਾ ਹੋਰ ਸਫ਼ਰ ਹੈ ਉਹ ਵੀ ਅਸੀਂ ਕਰ ਅੱਗੇ ਅੱਗੇ ਜਾ ਰਹੇ ਹਾਂ ਦੇਖ ਲਓ ਇਹ ਵੀ ਕੋਈ ਹਾਲਾਤ ਹੈ ਉੱਧਰ ਜਾ ਰਿਹਾ ਲੱਭ ਰਿਹਾ ਮੈਨੂੰ ਉੱਧਰ ਰਸ਼ ਬੜਾ ਹੁੰਦਾ ਇੱਥੇ ਵੇਖ ਲਓ ਮੈਂ ਉਹਨਾਂ ਦੇ ਪਿੱਛੇ ਪਿੱਛੇ ਉਹ ਪਤਾ ਨਹੀਂ ਕਿੱਧਰ ਫਿਰ ਰਹੇ ਨੇ ਸੈਫੁਲ ਉਹਨੂੰ ਨਹੀਂ ਨਜ਼ਰ ਆ ਰਿਹਾ ਉਹ ਤੋੜ ਹੀ ਲਿਜਾਏਗਾ ਮੈਨੂੰ ਉਹ ਸੈਫ ਭਾਈ ਉਹ ਭਾਅ ਜੀ ਇੱਧਰ ਆਉਣ ਕਿੱਧਰ ਮੈਂ ਤੁਹਾਡੇ ਪਿੱਛੇ ਪਿੱਛੇ ਤੁਸੀਂ ਮੇਰੇ ਅੱਗੇ ਅੱਗੇ ਵਾਲੇਕੁਮ ਸਲਾਮ ਇਹ ਵੇਖੋ ਜੀ ਆ ਗਏ ਨੇ ਮੈਨੂੰ ਲੈਣ ਆਇਆ ਸੀ ਤੇ ਮੈਨੂੰ ਲੱਭ ਰਹੇ ਨੇ ਮੈਂ ਇਹਨੂੰ ਲੱਭ ਰਿਹਾ ਇੱਥੇ ਫਲਾਈਟ ਜਲਦੀ ਆ ਗਈ ਹੈ ਚਲੋ ਚੱਲੀਏ ਅੱਛਾ ਫਲਾਈਟ ਆ ਗਈ ਨਾ ਮੈਂ ਉੱਥੇ ਫਿਰ ਕਲੀਅਰ ਕੀਤਾ ਤੇ ਮੈਂ ਥੋੜੀ ਕਰੰਸੀ ਲੈਣੀ ਹੈ ਉਹ ਲਈ ਉੱਥੋਂ ਮੈਂ ਤੁਹਾਨੂੰ ਕੁਦਰਤੀ ਵੇਖ ਲਿਆ ਉਧਰੋਂ ਹੋਟਲ ਤੇ ਆ ਗਿਆ ਜਾਂਦੇ ਜਾਂਦੇ ਘਰ ਚ ਸਹਿਰੀ ਦਾ ਟਾਈਮ ਹੋ ਗਿਆ ਸੀ ਸਹਿਰੀ ਕੀ ਕਰਨੀ ਇੱਥੇ ਹੋਟਲ ਤੇ ਆਇਆ ਤੇ ਲਈਏ ਦਾਲ ਤੇ ਰੋਟੀ ਨਾਲ ਤੇ ਉਹ ਖਾਵਾਂਗੇ ਤੇ ਫਿਰ ਘਰ ਨੂੰ ਜਾਵਾਂਗੇ ਘਰ ਜਾਂਦੇ ਹੁੰਦੇ ਟਾਈਮ ਲੱਗ ਜਾਏਗਾ ਮੈਂ ਚਲੋ ਖਾ ਪੀ ਕੇ ਜਾਈਏ ਇੱਥੇ ਠੀਕ ਹੈ ਤੇ ਖਾਣਾ ਪੀਣਾ ਦੇ ਨਾਲ ਹੀ ਹੈ ਨਾ ਇਸ ਤੋਂ ਬਾਅਦ ਸਹਿਰੀ ਦਾ ਟਾਈਮ ਖਤਮ ਆ ਗਿਆ ਵੇਖ ਲਓ ਜੀ ਦਾਲ ਨਾਲ ਪਾਈ ਹੋਇਆ ਓਮਲੇਟ ਕਰੋ ਸਾਹਿਬ ਭਾਈ ਸ਼ੁਰੂ ਕਰੋ ਕਰੋ ਆਇਆ ਜੀ ਪਾਕਿਸਤਾਨ ਦੇ ਦਾਲ ਖਾਣ ਦਾ ਆਪਣੀ ਮਜ਼ਾ ਹੈ ਰੋਟੀ ਦੇ ਨਾਲ ਅਸੀਂ ਖਾ ਲਈ ਦਾਲ ਬੜੀ ਵਧੀਆ ਇਸ ਦਾਲ ਦਾ ਤੇ ਆਪਣੇ ਮਜ਼ਾ ਹੈ ਦਾਲ ਵਧੀਆ ਤੇ ਖਾ ਲਈ ਤੇ ਸਾਡੇ ਕੋਲ ਦੋ ਬੰਦੇ ਕੋਲ ਨਹੀਂ ਦੋ ਬੰਦਿਆਂ ਕੋਲ ਦਾਲ ਤੇ ਰੋਟੀ ਸਾਡੇ ਕੋਲ ਵੱਧ ਵੀ ਨਹੀਂ ਮੁੱਕੀ ਹੁਣ ਚਾਹ ਪੀਓਗੇ ਫਿਰ ਨਿਕਲਾਂਗੇ ਅੱਗੇ ਪਹਿਲੀ ਸਾਰੀ ਇੱਥੇ ਜਰਾ ਇਹ ਖਾਣੇ ਤੇ ਆਪਣੀ ਮਜ਼ਾ ਹੈ ਬਣੀ ਬਣੀਆਂ ਖਾਧੀਆਂ ਪਰ ਇਹਦਾ ਕੋਈ ਆਪਣਾ ਵੱਖਰੀ ਸਵਾਦ ਕਰ ਲਿਆ ਇੱਥੇ ਸਾਰੀ ਇਸੇ ਕਰ ਲਈਏ ਤਾਂ ਹੁਣ ਨਿਕਲਣ ਲੱਗਿਆ ਚਾਹ ਦਾ ਕੱਪ ਹੱਥ 'ਚ ਬੜਿਆ ਬਾਹਰ ਬਾਰਿਸ਼ ਵੀ ਲੱਗੀ ਮਾੜੀ ਮਾੜੀ ਇੱਥੇ ਮਾਸ਼ਾਅੱਲਾ ਰੌਣਕ ਇੱਥੇ ਕਾਫੀ ਹੁੰਦੀ ਇੱਥੇ ਬੜੀ ਆਵਾਮ ਆਉਂਦੀ ਖਾਣ ਦੀ ਕੋਸਟਰਾਂ ਖਲੋਤੀਆਂ ਨੇ ਸਾਰੇ ਇੱਥੇ ਆ ਕੇ ਨਾਸ਼ਤਾ ਕਰਦੇ ਨੇ ਸੁਬਹ ਦੀ ਸੈਰੀ ਬੜਾ ਬਿਜ਼ੀ ਇੱਥੇ ਜ਼ਬਰਦਸਤ ਬੜਾ ਜ਼ਬਰਦਸਤ ਹੈ ਵੇਖੋ ਨਾ ਜੀ ਤੁਸੀਂ ਆਓ ਕਦੇ ਇੱਥੇ ਰੁਕੋ ਨਾਜ਼ਮੀ ਤੁਸੀਂ ਨਾਸ਼ਤਾ ਕਰੋ ਜ਼ਬਰਦਸਤ ਜਿਹਾ ਮਾਹੌਲ ਇੱਥੇ ਮਿਲੇਗਾ ਤੁਹਾਨੂੰ ਹੁਣ ਵਾਪਸ ਟੁੱਕਰ ਖਾ ਲਿਆ ਸੀ ਤੇ ਹੁਣ ਚੱਲਦੇ ਹਾਂ ਤੇ ਰਾਤ ਜ਼ਿਆਦਾ ਜਨਾਬ ਤੇ ਨਜ਼ਰ ਨਹੀਂ ਆ ਰਿਹਾ ਹੋਣਾ ਤੇ ਚਲੋ ਚੱਲਦੇ ਹਾਂ ਅਸੀਂ ਹੁਣ ਘਰ ਪਹੁੰਚ ਕੇ ਤੁਹਾਡੇ ਨਾਲ ਫਿਰ ਮੁਲਾਕਾਤ ਕਰਾਂਗੇ ਸਲੂਟ ਕਰਨਾ ਪਏਗਾ ਟੈਲੈਂਟ ਦੀ ਕਮੀ ਨਹੀਂ ਹੈ ਪਹੁੰਚ ਹੀ ਗਏ ਬਿਲਕੁਲ ਪਤਾ ਨੀ ਲੱਗਦਾ ਉਹੀ ਕਰਾਂ ਪੰਜ
फाइनली असी पहुंच आए अपने घर, देख सकते हो पिछे साडा घर है जी, कर लो जी माल बाल साहब, समान कढ़न लगे ने, थकावट हो गई काफी। चलो जी अंदर चलते हैं। देखो जी बाहर मिट्टी शिट्टी काफी आ गई, देख लो सारिया साइडां ते। ठीक ठीक है साहब भाई, अच्छा जी फिर इंशाल्लाह, बहुत शुक्रिया, ओके ओके अल्लाह हाफिज। ए दूले मैं कार देख लो, अबू मेरे ही खड़े ने, मुलाकात होगी जिन्होंने पता होने लगा होगा तो कह गए दसिया भी नहीं तुर गया पाकिस्तान। सरप्राइज थी अज का, फिर जिंदगी रही तो मुलाकात होगी जी इस वीडियो इकतम करने काफी लंबी हो जाएगी। सानू दे इजाजत जी, फिर मिलांगे तुहाडे सारयां दे नाल, अल्लाह हाफिज़।